ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਵੈਲਕਮ ਹੈ ਜੀ ਆਪਣੇ ਚੈਨਲ ਗਿੱਲ ਪੰਜਾਬੀ ਫੂਡ ਫੈਕਟਰੀ 'ਤੇ। ਇਹ ਜਿਹੜੀ ਵੀਡੀਓ ਹੈਗੀ ਹੈ ਜੀ, ਇਹ ਨਾਨਕੇ ਘਰ ਦੀ ਹੈ, ਮੇਰੇ ਨਾਨਕੇ ਪਿੰਡ ਦੀ ਹੈ। ਉੱਥੇ ਮੈਂ ਗਰਮੀਆਂ 'ਚ ਜਦੋਂ ਗਈ ਸੀ ਉਦੋਂ ਦੀ ਇਹ ਵੀਡੀਓ ਆ। ਮੇਰੇ ਕੋਲ ਵੀਡੀਓ ਪਈ ਸੀ ਬਟ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਸੀ ਅਜੇ ਤੱਕ, ਕਿਉਂਕਿ ਘਰੇ ਵੀਡੀਓਜ਼ ਜੋ ਵੀ ਬਲੌਗ ਹੈ ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਰਹਿੰਦੇ ਸੀ। ਪਰ ਇਹ ਵੀਡੀਓ ਹੈ ਜਿਹੜੀ ਪਈ ਸੀ ਅਤੇ ਮੈਂ ਸ਼ੇਅਰ ਨਹੀਂ ਕਰ ਸਕੀ ਸੀ। ਸੋ ਇੱਧਰ ਬੀਬੀ ਨੂੰ ਹੈ ਜਿਹੜਾ ਵੀਡੀਓ ਕਾਲ ਆਈ ਸੀਗੀ ਬੀਬੀ ਦੀ ਸਿਸਟਰ ਦੀ, ਜਿਹੜੇ ਕਿ ਬਾਹਰ ਰਹਿੰਦੇ ਨੇ। ਸੋ ਵਧੀਆ, ਬੀਬੀ ਨੂੰ ਸੌਖਾ ਹੋ ਗਿਆ, ਉਹਨਾਂ ਨਾਲ ਵੀਡੀਓ ਕਾਲ 'ਤੇ ਇਸ ਤਰ੍ਹਾਂ ਗੱਲ ਕਰ ਲੈਂਦੇ ਨੇ। ਬਾਕੀ ਦੋਵੇਂ ਭੈਣਾਂ ਜਦੋਂ ਵੀ ਦਿਲ ਕਰਦਾ ਇੱਕ ਦੂਜੇ ਨੂੰ ਫ਼ੋਨ ਕਰ ਲੈਂਦੀਆਂ ਨੇ। ਵਧੀਆ ਈਜ਼ੀ ਹੋ ਗਿਆ, ਨਹੀਂ ਇੰਨੀ ਦੂਰ ਬੈਠੇ ਬਾਹਰ ਅਤੇ ਬਹੁਤ ਔਖਾ ਹੋ ਜਾਂਦਾ ਭੈਣ ਭਾਈ ਨੂੰ। ਆਪਾਂ ਫ਼ੋਨ 'ਤੇ ਗੱਲ ਕਰਦੇ ਸੀ, ਪਹਿਲਾਂ ਤਾਂ ਜ਼ਮਾਨਾ ਹੋਰ ਸੀ, ਬਟ ਹੁਣ ਤਾਂ ਵੀਡੀਓ ਕਾਲ ਹੋਣ ਲੱਗ ਗਈ ਆ, ਬਹੁਤ ਸੌਖਾ ਹੋ ਗਿਆ ਅਤੇ ਵਧੀਆ ਦੇਖ ਲੈਂਦੇ ਆ ਇੱਕ ਦੂਜੇ ਨੂੰ। ਸੋ ਇਸ ਤਰ੍ਹਾਂ ਭੈਣ ਭਾਈਆਂ ਦਾ ਜਦੋਂ ਮੋਹ ਪ੍ਰੇਮ ਹੁੰਦਾ ਫਿਰ ਆਪਣੇ ਤੋਂ ਗੱਲ ਕੀਤੇ ਬਿਨਾਂ ਵੀ ਨਹੀਂ ਰਿਹਾ ਜਾਂਦਾ, ਹੈ ਨਾ। ਅਤੇ ਬਾਕੀ ਇੱਧਰ ਬੀਬੀ ਦੱਸੀ ਜਾਂਦੀ ਸੀ ਮਾਸੀ ਨੂੰ ਵੀ ਸੋਨੀ ਆਈ ਹੋਈ ਹੈਗੀ, ਅਤੇ ਵੀ ਹੁਣੇ ਆਏ ਸੀ, ਇਹ ਥੋੜ੍ਹਾ ਟਾਈਮ ਹੋ ਗਿਆ। ਸੋ ਸਾਰੀਆਂ ਇਸ ਤਰ੍ਹਾਂ ਜੋ ਵੀ ਘਰ ਦੀਆਂ ਕਬੀਲਦਾਰੀ ਦੀਆਂ ਗੱਲਾਂ ਹੁੰਦੀਆਂ ਨੇ, ਅਸੀਂ ਇੱਧਰ ਕਰੀ ਜਾਂਦੇ ਸੀ ਫ਼ੋਨ, ਮੌਂਕੀ ਦਿਖਾਈ ਜਾਂਦੇ ਸੀ। ਉੱਧਰ ਵੀ ਮੌਂਕੀ ਫਿਰਦੇ, ਇੱਧਰ ਹਰਫ ਬੈਠਾ ਸੀ। ਸੋ ਬੱਚੇ ਖੇਡੀ ਜਾਂਦੇ ਸੀ, ਬਸ ਉਸ ਤਰ੍ਹਾਂ ਗੱਲਾਂ ਕਰੀ ਜਾਂਦੇ ਸੀ। ਫਿਰ ਮੈਂ ਗੱਲ ਕਰਨ ਲੱਗ ਗਈ ਅਤੇ ਇੱਧਰ ਹਰਫ ਬੀਬੀ ਨੂੰ ਕਹਿੰਦਾ ਮੈਂ ਵੀਡੀਓ ਬਹੁਤ ਤੇਜ਼ ਕਰਤੀ। ਕਿੰਨੀ ਜ਼ਿਆਦਾ ਤੇਜ਼ ਹੋ ਗਈ, ਕਿਉਂਕਿ ਵੀਡੀਓ ਸਾਨੂੰ ਪਤਾ ਨਹੀਂ ਲੱਗਿਆ। ਮੈਂ ਕੈਮਰੇ ਦੇ ਵਿੱਚ ਵੀਡੀਓ ਔਨ ਕਰਕੇ ਰੱਖਤੀ ਸੀਗੀ ਲਗਾ ਕੇ, ਅਤੇ ਪਰ ਸਾਨੂੰ ਇਹ ਨਹੀਂ ਪਤਾ ਲੱਗਿਆ 30 ਮਿੰਟਾਂ ਦੀ, ਤਕਰੀਬਨ 32 ਮਿੰਟਾਂ ਦੀ ਵੀਡੀਓ ਬਣ ਗਈ ਸੀ। ਅਸੀਂ ਇੰਨਾ ਚਿਰ ਗੱਲਾਂ ਕਰੀ ਗਏ ਅਤੇ ਪਰ ਪਤਾ ਨਹੀਂ ਲੱਗਿਆ। ਬਟ ਬਾਅਦ ਵਿੱਚ ਵੀਡੀਓ ਹੈ ਜਿਹੜੀ ਬਹੁਤ ਜ਼ਿਆਦਾ ਲੰਬੀ ਬਣ ਗਈ ਸੀ। ਸੋ ਇਸ ਕਰਕੇ ਮੈਂ ਵੀਡੀਓ ਬਹੁਤ ਤੇਜ਼ ਕਰਤੀ। ਤੁਹਾਨੂੰ ਹਾਸਾ ਵੀ ਆਊਗਾ ਵੀਡੀਓ ਨੂੰ ਦੇਖ ਕੇ, ਹਰਫ ਕਿੰਨਾ ਤੇਜ਼ ਭੱਜਿਆ ਫਿਰਦਾ। ਪਹਿਲਾਂ ਹਰਫ ਬੀਬੀ ਨਾਲ ਦੀ ਗੱਡੀ ਦਿਖਾਈ ਜਾਂਦਾ ਸੀ। ਸੋ ਇੱਧਰ ਨਾਨੀ ਦੋਤੀ ਅਸੀਂ ਗੱਲਾਂ ਕਰੀ ਜਾਂਦੀਆਂ ਸੀ, ਕਿਉਂਕਿ ਜਦੋਂ ਕਿਸੇ ਭੈਣ ਭਾਈ ਨਾਲ ਆਪਣਾ ਮੋਹ ਪ੍ਰੇਮ ਹੁੰਦਾ ਅਤੇ ਆਪਾਂ ਉਹਨਾਂ ਨਾਲ ਗੱਲਾਂ ਕਰਦੇ ਹਾਂ, ਫਿਰ ਆਪਾਂ ਨੂੰ ਟਾਈਮ ਦਾ ਵੀ ਨਹੀਂ ਪਤਾ ਲੱਗਦਾ ਵੀ ਅੱਧਾ ਘੰਟਾ ਕਦੋਂ ਹੋ ਗਿਆ ਗੱਲਾਂ ਕਰਦਿਆਂ ਨੂੰ। ਅਤੇ ਹਰਫ ਨੇ ਕਿੰਨਾ ਤੇਜ਼ ਦੇਖੋ ਬੈਗ ਚੱਕ ਕੇ ਰੱਖਤਾ। ਹੁਣ ਹਰਫ ਆਪਦੇ ਕੱਪੜੇ ਚੇਂਜ ਕਰਦਾ ਸੀ ਇੱਧਰ। ਅਤੇ ਕੱਲ੍ਹ ਤੁਹਾਡੇ ਨਾਲ ਜੀ ਵੀਡੀਓ ਸ਼ੇਅਰ ਕਰਨੀ ਸੀਗੀ, ਅਤੇ ਪਰ ਥੋੜ੍ਹਾ ਜਿਹਾ ਬਿਜੀ ਸੀ, ਇਸ ਕਰਕੇ ਵੀਡੀਓ ਸ਼ੇਅਰ ਨਹੀਂ ਕਰ ਪਾਈ। ਕਈ ਵਾਰ ਤਾਂ ਮੈਨੂੰ ਨੈਟਵਰਕ ਦੀ ਇੰਨੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਵੀਡੀਓ ਅਪਲੋਡ ਕਰਨ ਵਾਸਤੇ ਰੱਖ ਦਿੰਦੀ ਹਾਂ, ਮੈਂ ਵੇਟ ਕਰੀ ਜਾਂਦੀ ਹਾਂ ਵੀ ਅਪਲੋਡ ਹੋਊਗੀ, ਅਤੇ ਬਟ ਬਹੁਤ ਜ਼ਿਆਦਾ ਲੇਟ ਹੋ ਜਾਂਦਾ ਅਤੇ ਅਪਲੋਡਿੰਗ ਵੀ ਵਿੱਚ ਪਤਾ ਨਹੀਂ ਕੀ ਨੈਟਵਰਕ ਦੀ ਪ੍ਰੋਬਲਮ ਆ ਜਾਂਦੀ ਹੈ, ਵੀਡੀਓ ਅਪਲੋਡ ਹੁੰਦੀ ਰਹਿ ਜਾਂਦੀ ਹੈ। ਸੋ ਇਸ ਤਰ੍ਹਾਂ ਕਈ ਵਾਰ ਪ੍ਰੋਬਲਮ ਆ ਜਾਂਦੀਆਂ ਨੇ। ਨਹੀਂ, ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਤੁਹਾਡੇ ਨਾਲ ਵੀਡੀਓ ਹੈ ਜਿਹੜੀ ਰੋਜ਼ ਸ਼ੇਅਰ ਕਰਾਂ ਬਲੌਗ। ਸੋ ਇੱਧਰ ਅਸੀਂ ਬੈਠੇ ਸੀਗੇ ਜੀ, ਗੱਲਾਂ ਬਾਤਾਂ ਕਰੀ ਜਾਂਦੇ ਸੀਗੇ, ਜੋ ਵੀ ਘਰ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਤੁਹਾਡੇ ਸਾਰਿਆਂ ਦੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਹੁੰਦੇ ਵੀ ਦੀਦੀ ਤੁਸੀਂ ਸਾਡੇ ਨਾਲ ਨਾਨਕੇ ਪਿੰਡ ਦੀ ਵੀਡੀਓ ਸ਼ੇਅਰ ਕਰੋ, ਸਾਨੂੰ ਵਧੀਆ ਲੱਗਦੀਆਂ ਨੇ। ਸੋ ਮੇਰਾ ਟਾਈਮ ਨਹੀਂ ਲੱਗਿਆ ਸੀਗਾ ਨਾਨਕੇ ਜਾਣ ਦਾ, ਬਟ ਮੇਰੇ ਕੋਲ ਵੀਡੀਓ ਪਈਆਂ ਸੀ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕੀਤੀਆਂ ਜੀ। ਬੀਬੀ ਨਾਲ ਰੋਜ਼ ਗੱਲ ਹੁੰਦੀ ਰਹਿੰਦੀ ਆ, ਸੋ ਗੱਲਬਾਤ ਕਰਦੇ ਰਹਿੰਦੇ ਆ ਫ਼ੋਨ 'ਤੇ। ਅਤੇ ਇਸ ਤਰ੍ਹਾਂ ਬਟ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀਆਂ ਉਹਦੇ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਇੱਥੇ ਮੈਂ ਬੀਬੀ ਨੂੰ ਫ਼ੋਨ ਸਿਖਾਈ ਜਾਂਦੀ ਸੀਗੀ। ਸੋ ਬੀਬੀ ਨੂੰ ਨੰਬਰ ਸੇਵ ਕਰਕੇ ਦੇਣਾ ਸੀਗਾ ਵਟਸਐਪ 'ਤੇ, ਅਤੇ ਬੀਬੀ ਕਹਿੰਦੀ ਵੀ ਮੈਨੂੰ ਪਤਾ ਨਹੀਂ ਲੱਗਦਾ ਵੀ ਹੋਰ ਇੱਕ ਰਿਸ਼ਤੇਦਾਰ ਦਾ ਨੰਬਰ ਸੇਵ ਕਰਨਾ ਸੀ। ਅਤੇ ਬੀਬੀ ਕਹਿੰਦੀ ਤੂੰ ਮੈਨੂੰ ਫੋਟੋ ਲਗਾ ਦੇ, ਵੀ ਵੀ ਜਿਹੜਾ ਆਪਾਂ ਨੰਬਰ ਸੇਵ ਕਰਦੇ ਫ਼ੋਨ ਦੇ ਵਿੱਚ, ਬੀਬੀ ਕਹਿੰਦੀ ਉਹਦੇ 'ਤੇ ਫੋਟੋ ਲਗਾ ਦੇ, ਮੈਨੂੰ ਫੋਟੋ ਤੋਂ ਪਤਾ ਲੱਗ ਜਾਂਦਾ, ਆਏ ਮੈਨੂੰ ਪਤਾ ਨਹੀਂ ਲੱਗਦਾ। ਜਿਹੜਾ ਬੀਬੀ ਦਾ ਛੋਟਾ ਫੋਨ ਹੈ ਜਿਹਦੇ ਵਿੱਚ ਬੀਬੀ ਪਹਿਲਾਂ ਕਾਲ ਕਰਦੀ ਹੁੰਦੀ ਆ, ਉਹਦੇ ਵਿੱਚ ਵੀ ਅਸੀਂ ਜਿਵੇਂ ਸਟਾਰ ਹੋ ਗਿਆ, ਹੈਸ਼ ਹੋ ਗਿਆ, ਨਿਸ਼ਾਨੀਆਂ ਲਗਾ ਦਿੰਦੇ ਹੁੰਦੇ ਹਾਂ, ਅਤੇ ਬੀਬੀ ਨਿਸ਼ਾਨੀਆਂ ਜਾਂ 00 ਚੌਂਕੇ ਲਾ ਕੇ ਬੀਬੀ ਕਹਿ ਦਿੰਦੀ ਆ, ਅਤੇ ਉਵੇਂ ਅਸੀਂ ਲਗਾ ਦਿੰਦੇ ਹਾਂ। ਫਿਰ ਬੀਬੀ ਨੂੰ ਪਤਾ ਲੱਗ ਜਾਂਦਾ, ਫਿਰ ਬੀਬੀ ਉਵੇਂ ਨੰਬਰ ਯਾਦ ਰੱਖਦੀ ਹੈ ਅਤੇ ਫ਼ੋਨ ਲਾ ਲੈਂਦੀ ਹੈ। ਜਿਹੜੇ ਵੀ ਰਿਸ਼ਤੇਦਾਰ ਨੂੰ ਜਾਂ ਕੋਈ ਵੀ ਇਸ ਤਰ੍ਹਾਂ ਜਿਵੇਂ ਕੋਈ ਕੰਮ ਧੰਦੇ ਦੀ ਲੋੜ ਪੈਂਦੀ ਹੈ, ਕਿਸੇ ਮਿਸਤਰੀ ਦਾ ਨੰਬਰ ਜਾਂ ਖੁਰਾਕ ਚੱਕਣੀ ਹੈ, ਖੁਰਾਕ ਵਾਲਿਆਂ ਦਾ ਨੰਬਰ, ਪਸ਼ੂਆਂ ਵਾਸਤੇ ਜਾਂ ਪਸ਼ੂਆਂ ਵਾਲੇ ਡਾਕਟਰ ਦਾ ਨੰਬਰ, ਇਸ ਤਰ੍ਹਾਂ ਦੇ ਜੋ ਵੀ ਨੰਬਰ ਹੁੰਦੇ ਆ, ਅਤੇ ਬੀਬੀ ਨਿਸ਼ਾਨੀਆਂ ਲਗਾ ਕੇ ਰੱਖ ਲੈਂਦੀ ਹੈ, ਅੱਧੇ ਲਿਖ ਕੇ ਰੱਖ ਲੈਂਦੀ ਹੈ ਬੀਬੀ। ਬਾਕੀ ਬੀਬੀ ਨੂੰ ਨਾ ਜੋ ਵੀ 1 2 3 ਹੈ, ਅਤੇ ਉਹਦੀ ਵੀ ਬੀਬੀ ਨੂੰ ਵੀ ਮਤਲਬ ਜਿਵੇਂ ਆਪਾਂ ਪੁਰਾਣੇ ਟਾਈਪ ਪਹਿਲਾਂ ਅੱਖਰ ਲਿਖਦੇ ਹੁੰਦੇ ਹਾਂ, ਉਵੇਂ ਬੀਬੀ ਨੂੰ ਸਮਝ ਆਉਂਦੀ ਆ, ਅਤੇ ਅਸੀਂ ਉਵੇਂ ਲਿਖ ਕੇ ਦਿੰਦੇ ਹੁੰਦੇ ਹਾਂ ਬੀਬੀ ਨੂੰ। ਫਿਰ ਪਤਾ ਲੱਗ ਜਾਂਦਾ, ਅਤੇ ਜਿਵੇਂ ਪਰਚੀ ਦੇ ਨੰਬਰ ਲਿਖ ਦਿੰਦੇ ਹਾਂ, ਫਿਰ ਵੇਖ ਕੇ ਜਿਹੜਾ ਉਵੇਂ ਡਾਇਲ ਕਰ ਲੈਂਦੇ ਆ ਨੰਬਰ। ਅਤੇ ਇੱਧਰ ਮੈਂ ਬੀਬੀ ਨੂੰ ਨੰਬਰ ਸੇਵ ਕਰਕੇ ਦੇਈ ਜਾਂਦੀ ਸੀ, ਅਤੇ ਕੁਛ ਬੀਬੀ ਕਹਿੰਦੀ ਸੀ ਮੈਨੂੰ ਵੀ ਫ਼ੋਨ ਆ ਥੋੜ੍ਹਾ ਬਹੁਤਾ ਸਿਖਾ ਦੇ। ਅਤੇ ਬਸ ਇੱਧਰ ਮੈਂ ਬੀਬੀ ਨੂੰ ਆਲਮੋਸਟ ਜਿਹੜਾ ਫ਼ੋਨ ਸਿਖਾ ਹੀ ਦਿੱਤਾ ਸੀਗਾ। ਫਿਰ ਵੀ ਬੀਬੀ ਕਹਿੰਦੀ ਵੀ ਜਿੰਨੇ ਦਿਨ ਇੱਥੇ ਰਹੇਂਗੀ ਵੀ ਉਨੇ ਦਿਨ ਮੈਨੂੰ ਹੈ ਨਾ ਜਿਹੜਾ 1 2 ਵਾਰੀ ਦੱਸਦੀ, ਕਿਉਂਕਿ ਇੱਕ ਵਾਰੀ ਜੇ ਤੂੰ ਮੈਨੂੰ ਕੋਈ ਚੀਜ਼ ਦੱਸਦੀ ਕਹਿੰਦੀ ਫਿਰ ਮੇਰੇ ਦਿਮਾਗ 'ਚੋਂ ਨਿਕਲ ਜੂਗੀ, ਮੈਨੂੰ ਪਤਾ ਨਹੀਂ ਲੱਗਣਾ। ਅਤੇ ਬਸ ਇੱਥੇ ਬੈਠੀਆਂ ਨੂੰ ਸਾਨੂੰ ਕਾਫੀ ਟਾਈਮ ਹੋ ਗਿਆ ਸੀਗਾ। ਚਾਹ ਵੀ ਕਰ ਲਈ ਸੀ, ਪਹਿਲਾਂ ਅਸੀਂ ਚਾਹ ਪੀ ਲਈ ਸੀਗੀ, ਬਿਸਕਿਟ ਲਿਆਂਦੇ ਸੀ, ਹਰਫ ਨੇ ਚਾਕਲੇਟ ਵਾਲੇ ਬਿਸਕਿਟ ਖਾ ਲਏ ਸੀ, ਹਰਫ ਨੇ ਕੱਪੜੇ ਵੀ ਚੇਂਜ ਕਰ ਲਏ ਸੀ। ਹਰਫ ਆਪਦੀ ਗੱਡੀ ਹੈ ਜਿਹੜੀ ਨਾਲ ਲੈ ਕੇ ਆਏ ਸੀ ਖੇਡਣ ਵਾਸਤੇ, ਕਿਉਂਕਿ ਫਿਰ ਇਹਨੂੰ ਇੱਥੇ ਨਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਕੋਈ ਖੇਡ ਨਹੀਂ ਮਿਲਦੀ ਖੇਡਣ ਨੂੰ, ਅਤੇ ਇਕੱਲੇ ਬੱਚੇ ਨੂੰ ਔਖਾ ਹੋ ਜਾਂਦਾ, ਇਹਦੇ ਹਾਣ ਦਾ ਕੋਈ ਬੱਚਾ ਵੀ ਹੈ ਨਹੀਂ, ਸੋ ਇਸ ਕਰਕੇ ਇਹਨੂੰ ਔਖਾ ਹੋ ਜਾਂਦਾ ਹੈ। ਅਤੇ ਬੀਬੀ ਨੇ ਚਾਹ ਇੱਧਰ ਢੱਕਤੀ ਸੀ, ਕਹਿੰਦੀ ਮੱਖੀਆਂ ਦੇ ਵਿੱਚ ਡਿੱਗ ਪੈਣ। ਕੁਛ ਕੁ ਕੱਪੜੇ ਪਏ ਸੀ ਧੋਣ ਵਾਲੇ,
ਤੇ ਬਸ ਇੱਧਰ ਬੀਬੀ ਮੈਨੂੰ ਸਮਝਾਈ ਜਾਂਦੀ ਸੀਗੀ ਵੀ ਸਾਰੇ ਘਰ ਦੀ ਫੋਟੋ ਖਿੱਚਣੀ, ਬਾਹਲੀ ਸੋਹਣੀ ਫੋਟੋ ਆਉਂਦੀ ਹੈ ਤੇਰੇ ਫੋਨ 'ਚ ਸੀਗੀ, ਕਹਿੰਦੀ ਫੋਟੋ ਮੈਨੂੰ ਵੀ ਮੇਰੇ ਫੋਨ 'ਚ ਰੱਖਦੀ ਫੋਟੋ ਉਹ। ਤੇ ਬਾਕੀ ਮਾਮੇ ਦੀਆਂ ਬੀਬੀ ਦੀਆਂ ਮੈਂ ਦੂਜੇ ਦਿਨ ਇਹਨੇ ਫੋਟੋਜ਼ ਆ ਜਿਹੜੀਆਂ ਬਹੁਤ ਕਲਿੱਕ ਕੀਤੀਆਂ ਸੀ ਫੋਟੋਆਂ, ਤੇ ਬਹੁਤ ਸੋਹਣੀਆਂ ਆਈਆਂ ਸੀ। ਬੀਬੀ ਕਹਿੰਦੀ ਘਰ ਫੋਟੋ ਦੇ ਵਿੱਚ ਬਹੁਤ ਸੋਹਣਾ ਲੱਗਦਾ, ਕਿਉਂਕਿ ਬੀਬੀ ਦੇ ਘਰੇ ਨਾ ਹਰਿਆਲੀ ਆ ਵੀ ਬੀਬੀ ਨੇ ਇਸ ਤਰ੍ਹਾਂ ਫੁੱਲ ਬੂਟੇ ਤੇ ਜੋ ਵੀ ਪਾਲਕ ਧਨੀਆ ਹੋ ਗਿਆ ਸਬਜ਼ੀ ਇਸ ਤਰ੍ਹਾਂ ਲਗਾ ਕੇ ਰੱਖਦੀ ਹੈ। ਵੈਸੇ ਗਰਮੀ ਦੇ ਵਿੱਚ ਤਾਂ ਪਾਲਕ ਧਨੀਆ ਇੰਨਾ ਨਹੀਂ ਹੁੰਦਾ ਵੀ ਸਰਦੀਆਂ ਦੇ ਵਿੱਚ, ਤੇ ਗਰਮੀ ਦੇ ਵਿੱਚ ਬੀਬੀ ਦੇ ਗੁਲਾਬ ਦੇ ਬੂਟੇ, ਗੁਲਾਬ ਦੇ ਫੁੱਲ ਬਹੁਤ ਸੋਹਣੇ ਨਿਕਲਦੇ ਆ, ਤੇ ਪਪੀਤੇ ਦੇ ਬੂਟੇ ਹੋ ਗਏ ਵੀ ਇਸ ਤਰ੍ਹਾਂ ਹਰਿਆਲੀ, ਤੇ ਘਰੇ ਡੇਕਾਂ ਲੱਗੀਆਂ ਹੋਈਆਂ ਨੇ। ਪਹਿਲਾਂ 2 ਡੇਕਾਂ ਹੁੰਦੀਆਂ ਸੀ, ਇੱਧਰਲੀ ਸਾਈਡ ਡੇਕ ਹੁੰਦੀ ਸੀਗੀ ਜਿੱਧਰੋਂ ਸਾਈਕਲ ਖੜ੍ਹਾ, ਬਟ ਉੱਧਰਲੀ ਸਾਈਡ ਤੋਂ ਡੇਕ ਹੈ ਜਦੋਂ ਪੱਟਦੀ ਸੀਗੀ, ਜਦੋਂ ਬਰਾਂਡੇ ਪਾਏ ਆ ਇਹ ਬਾਅਦ ਵਿੱਚ ਬਰਾਂਡੇ ਪਾਏ ਆ, ਤੇ ਪਹਿਲਾਂ ਬਰਾਂਡੇ ਨਹੀਂ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਜੀ ਮੇਰਾ ਹੋ ਗਿਆ ਨੁਕਸਾਨ, ਤੁਸੀਂ ਖੁਦ ਹੀ ਦੇਖ ਲਓ। ਸੋ ਇੱਧਰ ਮੈਂ ਵੀਡੀਓ ਬਣਾ ਰਹੀ ਸੀ ਜਦੋਂ ਮੈਂ ਬੱਸ ਦੇ ਵਿੱਚ ਆਉਂਦੀ ਸੀ ਨਾ, ਬੱਸ ਬੀਬੀ ਕੇ ਬਾਹਰ 'ਚ ਉਤਰ ਨਹੀਂ ਲੱਗੀ ਸੀਗੀ, ਅਤੇ ਮੇਰੀ ਚੱਪਲ ਹੈ ਜਿਹੜੀ ਉਹਦੇ ਉੱਪਰੋਂ ਆਹ ਡਿਜ਼ਾਇਨਿੰਗ ਜੀ ਬਣੀ ਹੁੰਦੀ ਆ ਫਲਾਵਰ ਜਿਹਾ ਲੱਗਿਆ ਸੀਗਾ, ਇਹ ਟੁੱਟ ਗਿਆ। ਅਤੇ ਜਦੋਂ ਮੈਂ ਬੱਸ ਦੇ ਵਿੱਚ ਉਤਰਨ ਲੱਗੀ ਅਤੇ ਉਹ ਡਿੱਗ ਪਿਆ ਨੀਚੇ, ਅਤੇ ਮੇਰੀ ਨਿਗਾਹ ਪੈ ਗਈ ਅਤੇ ਮੈਂ ਫਟਾਫਟ ਚੱਕ ਲਿਆ। ਪਰ ਬੀਬੀ ਕੋਲ ਆਹੀ ਕੰਮ ਸੀਗੀ ਗੂੰਦ, ਅਤੇ ਅਸੀਂ ਦੇਖੀ ਜਾਂਦੇ ਸੀ ਵੀ ਇਹਦੇ ਨਾਲ ਜੁੜ ਜੂਗੀ ਇਹ, ਅਤੇ ਪਰ ਮੇਰੀਆਂ ਫੇਵਰੇਟ ਚੱਪਲਾਂ ਸੀ ਇਹ, ਅਤੇ ਮੈਂ ਬਹੁਤ ਹੀ ਸ਼ੌਂਕ ਨਾਲ ਖਰੀਦੀਆਂ ਸੀ। ਪਰ ਇਹ 'ਤੇ ਮੈਂ ਗੂੰਦ ਲਗਾਈ ਜਾਂਦੀ ਸੀਗੀ, ਅਤੇ ਆਪਾਂ ਨੂੰ ਐਂ ਜੇ ਹੋ ਜਾਂਦਾ, ਚਲੋ ਊਂ ਐਡੀ ਵੱਡੀ ਤਾਂ ਕੋਈ ਗੱਲ ਹੈ ਨਹੀਂ, ਪਰ ਜਦੋਂ ਆਪਾਂ ਐਂ ਥੋੜ੍ਹਾ ਜਿਹਾ ਵੀ ਬੈਠੇ ਹੋ ਗਏ ਜਾਂ ਸਫ਼ਰ ਕਰਦੇ ਹੋ ਗਏ ਜਾਂ ਥੋੜ੍ਹੇ ਜਾਣੇ ਬੈਠੇ ਹੋਣ, ਅਤੇ ਮਤਲਬ ਐਂ ਚੀਜ਼ ਜੀ ਟੁੱਟ ਕੇ ਡਿੱਗ ਪਈ, ਆਪਣਾ ਇਹ ਹੁੰਦਾ ਵੀ ਕਿਸੇ ਨੇ ਵੇਖ ਲਿਆ ਦੇਖੀ, ਅਤੇ ਐਂ ਜੇ ਕਹਿਣਗੇ ਵੀ ਦੇਖੀ ਹੈ ਨਾ ਵੀ ਉਹਦੀ ਚੀਜ਼ ਟੁੱਟ ਕੇ ਡਿੱਗ ਪਈ, ਉਹਦੀ ਚੱਪਲ ਟੁੱਟ ਗਈ, ਐਂ ਜੇ ਹੋ ਹੀ ਜਾਂਦਾ ਆਪਾਂ ਨੂੰ। ਬਟ ਕੋਈ ਐਡੀ ਵੱਡੀ ਗੱਲ ਤਾਂ ਨਹੀਂ ਹੁੰਦੀ, ਬਟ ਫਿਰ ਵੀ ਆਪਣੇ ਮਨ ਨੂੰ ਇੱਕ ਹੈ ਨਾ ਐਂ ਜੇ ਹੁੰਦਾ। ਸੋ ਬਸ ਐਂ ਜੇ ਹੋ ਗਿਆ ਜੀ, ਬੱਸ ਦੇ ਵਿੱਚ ਟੁੱਟ ਗਈ, ਅਤੇ ਮੈਂ ਕਿਹਾ ਚਲੋ ਇਹ ਗੂੰਦ ਨਾਲ ਹੈ ਜਿਹੜਾ ਮੈਨੂੰ ਜੋੜ ਲਾਂ ਜੇ ਤਾਂ ਜੁੜੂਗੀ ਇਹ ਗਮ ਨਾਲ, ਪਰ ਇਹ ਨਹੀਂ ਜੁੜੀ। ਥੋੜ੍ਹਾ ਮੈਨੂੰ ਪ੍ਰੈਸ ਕਰਕੇ ਵੀ ਥੋੜ੍ਹਾ ਟਾਈਮ ਰੱਖਿਆ, ਮੈਂ ਕਿਹਾ ਮੈਂ ਜ਼ਿਆਦਾ ਗਮ ਲਗਾ ਦਿਆਂ, ਬਟ ਇਹ ਜਿਹੜੀ ਗਮ ਸੀਗੀ ਇਹ ਬਸ ਐਸੀ ਵੈਸੀ ਸੀਗੀ ਜਿਹੜੀ ਕਿ ਬਿਲਕੁਲ ਵੀ ਕੰਮ ਨਹੀਂ ਕਰਦੀ ਸੀ। ਅਤੇ ਮੈਨੂੰ ਲੱਗਦਾ ਵੀ ਇਹ ਜਿਹੜੀ ਫੈਵੀਕਵਿਕ ਹੁੰਦੀ ਹੈ ਵੀ ਸ਼ਾਇਦ ਉਹਦੇ ਨਾਲ ਹੀ ਇਹ ਜੁੜਨੀ ਸੀ ਚੱਪਲ, ਅਤੇ ਮੈਂ ਬਹੁਤ ਕੋਸ਼ਿਸ਼ ਕੀਤੀ ਇਹਨੂੰ ਜੋੜਨ ਦੀ, ਪਰ ਇਹ ਜੁੜੀ ਨਹੀਂ ਜੀ। ਅਤੇ ਬਾਕੀ ਜੀ ਮੈਨੂੰ ਜਿਹੜੀ ਆਪਾਂ ਪਰਸੋਂ ਪਾਈ ਸੀ ਵੀਡੀਓ, ਸ਼ਾਇਦ ਉਹ ਵੀਡੀਓ 'ਤੇ ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆਏ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਪਸੰਦ ਕੀਤਾ ਵੀਡੀਓਜ਼ ਨੂੰ ਮੇਰੀਆਂ ਨੂੰ ਸਾਰੀਆਂ ਨੂੰ, ਅਤੇ ਉਸ ਵੀਡੀਓ ਨੂੰ ਵੀ ਤੁਸੀਂ ਮੇਰੇ ਸੂਟ ਨੂੰ ਵੀ ਕਿਹਾ ਵੀ ਦੀਦੀ ਕਲਰ ਬਹੁਤ ਸੋਹਣਾ, ਤੁਹਾਨੂੰ ਬਹੁਤ ਪਸੰਦ ਆਇਆ। ਅਤੇ ਬਾਕੀ ਜੇ ਇੱਥੋਂ ਮੈਂ ਵੀ ਵੀਡੀਓ ਦੀ ਆਵਾਜ਼ ਕੱਟ ਰਹੀ ਹਾਂ, ਫਿਰ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ। ਅਤੇ ਦੇਖੋ ਜੀ ਉਸ ਵੀਡੀਓ ਦੇ ਵਿੱਚ ਮੈਂ ਕਿਹਾ ਸੀ ਤੁਹਾਨੂੰ ਪਿਛਲੀ 'ਚ ਵੀ ਮੈਂ 3 ਜਾਂ 4 ਜਣਿਆਂ ਦੇ ਨਾਂ ਲਊਂਗੀ ਵੀਡੀਓ ਦੇ ਵਿੱਚ, ਅਤੇ ਉਹ ਨਾਮ ਹੈਗੇ ਹੈ ਜੀ, ਇੱਕ ਹੈਗਾ ਗਾ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਕਮੈਂਟ ਕੀਤਾ, ਜਿਨ੍ਹਾਂ ਨੇ ਬਿਲਕੁਲ ਸਹੀ ਪ੍ਰਾਈਸ ਦੱਸਿਆ, ਉਹਨਾਂ ਦਾ ਨਾਮ ਹੈਗਾ ਜੀ, ਅਤੇ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਬਿਲਕੁਲ ਸਹੀ ਪ੍ਰਾਈਸ ਦੱਸਿਆ ਜੀ ਮੇਰੇ ਸੂਟ ਦਾ, ਉਹਨਾਂ ਦਾ ਨਾਮ ਹੈਗਾ ਹਰਜੋਤ ਕੌਰ। ਅਤੇ ਨੈਕਸਟ ਜਿਹੜਾ ਨਾਮ ਸੀਗਾ ਜੀ ਉਹ ਹੈਗਾ ਗੁਰਮੇਲ ਸਿੰਘ ਦੇ ਨਾਮ ਤੋਂ ਆਈਡੀ ਆ ਉਹਨਾਂ ਦੀ, ਉਹਨਾਂ ਨੇ ਬਿਲਕੁਲ ਸਹੀ ਪ੍ਰਾਈਸ ਦੱਸਿਆ। ਅਤੇ ਜਿਹੜਾ 3rd ਨੇਮ ਹੈਗਾ ਜੀ ਉਹ ਹੈਗਾ ਨਮਿਤਾ ਕੁਮਾਰ, ਉਹਨਾਂ ਨੇ ਬਿਲਕੁਲ ਸਹੀ ਪ੍ਰਾਈਸ ਦੱਸਿਆ। ਮੇਰੇ ਸੂਟ ਦਾ 1500 ਰੁਪਏ ਦਾ ਮੇਰਾ ਸੂਟ ਆਇਆ ਸੀ। ਥੈਂਕ ਯੂ ਸੋ ਮੱਚ ਜੀ ਇੰਨਾ ਜ਼ਿਆਦਾ ਪਿਆਰ ਕਰਨ ਵਾਸਤੇ ਮੇਰੇ ਚੈਨਲ ਨੂੰ, ਥੈਂਕ ਯੂ ਜੀ।